ਜਿੱਦਾਂ ਆਪਾਂ ਦੇਖਿਆ ਕਿ ਜਿਹੜੀ ਸਮ ਤੋਂ ਸਮ ਤਿਹਾਈ ਬਣਾਉਣੀ ਆ ਕਿਸੇ ਵੀ ਤਾਲ ਦੀ, ਉਹਦਾ ਫਾਰਮੂਲਾ ਬੜਾ ਸਿੰਪਲ ਆ। ਉਹਦਾ ਪੱਲਾ ਲੱਭਣ ਦੀ 3 ਪੱਲੇ ਬਰਾਬਰ ਬਣਾਉਣੇ ਅਸੀਂ, ਤਾਲ ਜਮਾ 1/3। ਕਹਿਰਵੇ ਦਾ ਆਪਾਂ ਦੇਖਿਆ ਸੀ ਕਿ 8 ਜਮਾ 1/3, 3 ਮਾਤਰਾ ਦਾ ਪੱਲਾ ਬਣ ਗਿਆ। ਪਰ ਹੁਣ ਜਦੋਂ ਅਸੀਂ ਚੀਜ਼ ਕੋਈ ਤਿੰਨਾਂ ਤੇ ਵੰਡਣੀ ਆ, ਕਿਉਂਕਿ 3 ਤੀਜਾ ਨੰਬਰ 1 2 3, ਤੇ ਸਾਡੇ ਕੋਲ 3 ਪੋਸੀਬਿਲਿਟੀਆਂ। ਪਹਿਲੀ ਗੱਲ ਤਾਂ ਜਿਹੜਾ ਵੀ ਸਾਡੀ ਉਹ ਮਾਤਰਾ ਬਣਨੀ ਆ, 9 ਬਣ ਗਈਆਂ ਮਾਤਰਾਵਾਂ ਜਾਂ 11 ਬਣ ਗਈਆਂ, 16, ਜੋ ਵੀ ਸਾਡਾ ਉੱਤਰ ਆਇਆ ਤਾਲ ਜਮਾ 1 ਦਾ, ਉਹਨੇ ਜਾਂ ਤਾਂ 3 ਨਾਲ ਵੰਡ ਹੋ ਜਾਣਾ, 0 ਬਚਣਾ ਬਾਕੀ, ਜਾਂ 1 ਬਚ ਜਾਣਾ ਤੇ ਜਾਂ 2 ਬਚਣੇ ਆ। ਹੁਣ ਆਪਾਂ ਐਗਜ਼ੈਂਪਲਾਂ ਦੇਖਦੇ ਹਾਂ। ਜਿਸ ਤਰੀਕੇ ਨਾਲ ਜੇ ਆਪਾਂ ਦਾਦਰਾ ਲਈਏ, ਦਾਦਰੇ ਨੂੰ 6 ਜਮਾ 1/3, 7/3 ਕੀਤਾ, 3 ਦੂਣੀ 6 ਤੇ ਸਾਡੇ ਕੋਲ 1 ਮਾਤਰਾ ਬਚ ਗਈ। ਤੇ ਜੇ ਆਪਾਂ ਰੂਪਕ ਲਈਏ, 7 ਮਾਤਰਾ ਦਾ ਤਾਲ ਆ, 7 ਜਮਾ 1/3, ਉਹ ਫਿਰ 3 ਦੂਣੀ 6 ਤੇ ਸਾਡੇ ਕੋਲ 2 ਬਚ ਗਈਆਂ। ਤੇ ਜੇ ਆਪਾਂ ਕਹਿਰਵਾ ਲਈਏ ਜਿਹੜਾ 8 ਮਾਤਰਾ ਦਾ ਤਾਲ ਆ, ਉਹ 8 ਜਮਾ 1/3, ਉਹ 3 ਤੇ 9, ਉਹ ਵੰਡ ਹੋ ਗਿਆ, 0 ਬਚ ਗਿਆ। ਹੁਣ ਜਿੱਥੇ 0 ਬਚਦਾ ਉੱਥੇ ਤਾਂ ਆਪਾਂ 3 ਮਾਤਰਾ ਦਾ ਇੱਕ ਪੱਲਾ ਬਣਾ ਲਿਆ। ਇਸੇ ਤਰੀਕੇ ਨਾਲ ਜੇ ਆਪਾਂ ਸਾਡੇ ਕੋਲ 14 ਮਾਤਰਾ ਦਾ ਤਾਲ ਹੋਵੇ, ਉਹਨੂੰ 14 ਜਮਾ 1/3 ਕਰਨਾ ਤਾਂ ਉਹ 15/3 5 ਤੇ ਵੰਡ ਹੋ ਜਾਣਾ, ਤੇ ਉਹ ਅਸੀਂ 5 ਮਾਤਰਾ ਦਾ ਪੱਲਾ ਬਣਾ ਲੈਣਾ। ਇਸ ਤਰੀਕੇ ਨਾਲ ਸਾਡਾ ਪੱਲਾ ਸਹੀ ਬਣ ਜਾਣਾ। ਪਰ ਜੇ 1 ਬਚ ਜਾਵੇ ਫਿਰ ਆਪਾਂ ਕੀ ਕਰਨਾ? ਜਿੱਦਾਂ ਦਾਦਰੇ ਦੇ ਵਿੱਚ 1 ਬਚ ਗਿਆ। ਜਾਂ ਹੁਣ ਆਪਾਂ ਦੇਖੀਏ ਕਿ ਆਪਾਂ ਮੱਧ ਤਾਲ ਹੋਵੇ, ਸਾਡੇ ਕੋਲ 9 ਮਾਤਰਾ ਦਾ, 9 ਜਮਾ 1 10/3, ਉਹ 3 ਤੇ 9 ਤੇ ਸਾਡੇ ਕੋਲ 1 ਬਚ ਗਿਆ। ਸੋ ਜਦੋਂ ਇੱਦਾਂ ਬਚੇ ਤਾਂ ਕੀ ਕਰਨਾ? ਉਹ ਹੁਣ ਸਾਨੂੰ ਪਤਾ ਕਿ ਸਾਡੇ ਕੋਲ ਵਿਚਾਲੇ 3 ਪੱਲੇ ਆ, 1 2 3 ਪੱਲੇ ਆ ਨਾ ਜਿਹੜੇ ਸਾਡੇ ਕੋਲ ਤਿਹਾਈ ਦੇ, ਤੇ ਉਹਨਾਂ ਦੇ ਵਿਚਾਲੇ 2 ਗੈਪ ਆ। ਆਪਾਂ ਉਹਨਾਂ ਨੂੰ ਵਰਤੋਂ ਵਿੱਚ ਲਿਆਉਣਾ। ਤੇ ਸਭ ਤੋਂ ਪਹਿਲਾਂ ਜੇ 1 ਮਾਤਰਾ ਸਾਡੇ ਕੋਲ ਬਚ ਗਈ ਆ ਤਾਂ ਆਪਾਂ ਅੱਧੀ ਮਾਤਰਾ ਦਾ ਗੈਪ ਦੇ ਦੇਣਾ। ਤੇ ਜੇ ਸਾਡੇ ਕੋਲ 2 ਮਾਤਰਾਵਾਂ ਬਚ ਗਈਆਂ ਤਾਂ ਆਪਾਂ 1 ਮਾਤਰਾ ਦਾ ਗੈਪ ਦੇ ਦੇਣਾ। ਤੇ ਉਹ ਹੁਣ ਆਪਾਂ ਦੇਖਦੇ ਹਾਂ। ਹੁਣ ਦਾਦਰਾ ਦੇਖੋ, 1 2 3 4 5 6 7। ਹੁਣ ਸਾਡੇ ਕੋਲ 7/3 ਨਾਲ 1 ਬਚ ਜਾਣਾ। ਤੇ ਆਪਾਂ ਜੇ 2 ਮਾਤਰਾ ਦਾ ਪੱਲਾ ਬਣਾ ਲਈਏ ਤਾਂ ਇਹ ਸਾਡਾ 6 ਮਾਤਰਾ 'ਚ ਖਤਮ ਹੋਣਾ। ਮੰਨ ਲਓ ਆਪਾਂ ਬਣਾ ਲੈਂਦੇ ਹਾਂ ਕਿਟ ਤੱਕ ਧਾ, ਕਿਟ ਤੱਕ ਧਾ, ਕਿਟ ਤੱਕ ਧਾ, ਕਿਟ ਤੱਕ ਧਾ। ਆਣਾ ਇੱਥੇ ਚਾਹੀਦਾ ਸੀ, ਆ ਗਿਆ ਇੱਥੇ। 1 2 3 4 5 6, ਕਿਟ ਤੱਕ ਧਾ, ਕਿਟ ਤੱਕ ਧਾ, ਕਿਟ ਤੱਕ ਧਾ। ਸੋ ਆਪਾਂ ਜਿਹੜੇ ਵਿਚਾਲੇ 2 ਗੈਪ ਆ, ਅੱਧੀ ਮਾਤਰਾ ਦੇ ਜੇ ਉਹ ਗੈਪ ਛੱਡ ਦਈਏ ਤਾਂ ਉਹ ਸਾਡੀ 1 ਮਾਤਰਾ ਚੁੱਕ ਹੋ ਜਾਣੀ ਆ ਤੇ ਇਹਨੇ ਸਮ ਤੇ ਆ ਜਾਣਾ। ਉਹ ਕਿੱਦਾਂ? ਕਿਟ ਤੱਕ ਧਾ, ਕਿਟ ਤੱਕ ਧਾ, ਕਿਟ ਤੱਕ ਧਾ। ਸੋ ਸਾਡਾ ਸਮ ਤੇ ਆ ਗਿਆ। ਜੇ ਹੁਣ ਆਪਾਂ ਰੂਪਕ ਦੇਖੀਏ, 1 2 3 4 5 6 7। ਹੁਣ ਉਹਦੇ ਵਿੱਚ 7 ਜਮਾ 1 8, 8/3, 3 ਦੂਣੀ 6, 2 ਬਚ ਗਏ। ਇੱਥੇ 1 ਮਾਤਰਾ ਦਾ ਆਪਾਂ ਗੈਪ ਦੇ ਦੇਣਾ। ਕਿਟ ਤੱਕ ਧਾ ਧਮ, ਕਿਟ ਤੱਕ ਧਾ ਧਮ, ਕਿਟ ਤੱਕ ਧਾ, ਉਹ ਆ ਗਿਆ। ਸੋ ਇਸ ਤਰੀਕੇ ਨਾਲ ਜਿੱਥੇ 1 ਬਚਦਾ ਹੋਵੇ ਉੱਥੇ ਅੱਧੀ ਮਾਤਰਾ ਦਾ ਗੈਪ, ਜਿੱਥੇ 2 ਬਚਦੇ ਹੋਣ ਉੱਥੇ 1 ਮਾਤਰਾ ਦਾ ਗੈਪ। ਤੇ ਹੁਣ ਆਪਾਂ ਦੇਖਦੇ ਹਾਂ 3 ਤਾਲ ਦੇ ਵਿੱਚ। ਹੁਣ 3 ਤਾਲ ਦੇ ਵਿੱਚ ਸਾਡੇ ਕੋਲ 16 ਮਾਤਰਾ ਦਾ 3 ਤਾਲ ਆ। ਬਹੁਤੀ ਗੱਲ ਆਪਾਂ 3 ਤਾਲ ਦੀ ਕਰਾਂਗੇ ਕਿਉਂਕਿ ਬਹੁਤਾ ਜਿਹੜਾ ਕਲਾਸੀਕਲ ਮਿਊਜ਼ਿਕ ਆ ਉਹ 3 ਤਾਲ ਦੇ ਵਿੱਚ ਹੀ ਵੱਜਦਾ। 3 ਤਾਲ ਦੀਆਂ 16 ਮਾਤਰਾਵਾਂ ਹੁੰਦੀਆਂ। ਹੁਣ 16 ਜਮਾ 1 17, 17/3 5 ਤੇ 15, 2 ਬਚ ਗਏ। ਸੋ ਹੁਣ ਸਾਡੇ ਕੋਲ ਫਾਰਮੂਲਾ ਬੜਾ ਸਿੱਧਾ ਹੋ ਗਿਆ ਕਿ ਆਪਾਂ ਕੁਛ ਵੀ 5 ਮਾਤਰਾ ਦੀ ਚੀਜ਼ ਬਣਾ ਲਈਏ ਤਾਂ 5 ਮਾਤਰਾ ਦੀ ਚੀਜ਼ ਬਣਾ ਕੇ 5 ਤੇ 15 ਤੇ 1 ਮਾਤਰਾ ਦਾ ਗੈਪ ਦੇ ਦਈਏ ਤੇ ਸਾਡੀ 3 ਤਾਲ ਦੇ ਵਿੱਚ ਤਿਹਾਈ ਬਣ ਜਾਣੀ ਹੈ। ਤੇ ਉਹ ਆਪਾਂ ਦੇਖਦੇ ਹੁਣ, ਜਿੱਦਾਂ ਪਈ ਬਣਾ ਲਓ, ਧਿਟ ਧਿਟ ਕਿਟ ਤੱਕ ਤੇਰੇ ਕਟ ਗਦੀ ਗਿਨ ਧਾ। ਠੀਕ ਜੀ। ਹੁਣ ਇਹ ਸਾਡੇ ਕੋਲ 5 ਹੋ ਗਏ ਨੇ, 1 2 3 4 5। 3 ਤਾਲ ਨੂੰ ਇੱਦਾਂ ਗਿਣੀਦਾ, 1 2 3 4 5 6 7 8 9 10 11 12 13 14 15 16। ਯਾਨੀ ਕਿ 1 2 3 4 5 6 7 8 9 10 11 12 13 14 15 16 ਸਮ। ਹੁਣ ਇਹਦੇ ਵਿੱਚ ਆ ਸਿੰਪਲ ਬੋਲ ਲੈਂਦੇ ਆ, ਧਿਟ ਧਿਟ ਕਿਟ ਤੱਕ ਤੇਰੇ ਕਟ ਗਦੀ ਗਿਨ ਧਾ ਧਮ, ਧਿਟ ਧਿਟ ਕਿਟ ਤੱਕ ਤੇਰੇ ਕਟ ਗਦੀ ਗਿਨ ਧਾ ਧਮ, ਧਿਟ ਧਿਟ ਕਿਟ ਤੱਕ ਤੇਰੇ ਕਟ ਗਦੀ ਗਿਨ ਧਾ। ਸੋ ਇਹ ਸਾਡੀ ਸਮ ਤੇ ਆ ਗਈ।
ਪਰ ਹੁਣ ਜਿੱਥੇ ਇੱਦਾਂ ਦਾ ਮਸਲਾ ਹੋਵੇ ਉੱਥੇ ਆਪਾਂ ਬੇਦਮ ਤਿਹਾਈ ਬਣਾਉਣੀ ਹੋਵੇ